1500 मिलियन पॉपुलेशन साड़ी हिंदुस्तान की है 2022 दे सेंसिस ने, इहदे विचों लगभग 150 मिलियन यानी कि 10% ऑफ टोटल पॉपुलेशन जिहड़े लोग है वह मोटापे ते मोटापे दे नाल बीमारियां तो पीड़ित ने। ऑलमोस्ट कंपैरिजन च आ जांदा है इंडिया की फिगर्स, पर जे आपां रूरल पंजाब की गल करिए उत्थे ये फिगर्स 40-55% तक चली जांदी हैं। तो ये नाल एक चीज़ होर भी देखी गई है कि स्पेशली ये मर्दां ते औरतां दोनों नूं इफेक्ट करता है। हुण जिवें कोविड भी है, ये भी जिन्हां दा वजन ज़्यादा है जिन्हां नूं बीमारियां ज़्यादा है इन्हां नूं इफेक्ट करता है। कुछ स्ट्रेस फैक्टर्स भी है, असी किस तरह का काम करते हैं, साडे काम च साडी किन्नी फिजिकल एक्टिविटी है, लाइफस्टाइल नूं ठीक करना, एक्सरसाइज करना एक बहुत इंपॉर्टेंट पार्ट है। कि जिहड़ा मोटापा है वह अपने आप च एक टेररिज्म बन गया है, वह अपने आप च एक डर है। नमस्कार, खास मुलाकात देख रहे सारे दर्शकों का स्वागत है, मैं राजेश मेहरा। इस प्रोग्राम दे विच असीं हमेशा ही तुहाडे नाल महान शख्सियतां नाल रूबरू कराउंदे आ रहे हैं। अज एक होर महान शख्सियत नाल तुहाडी इंटरव्यू करावांगे। कहिंदे ने हर आदमी खूबसूरत होना चाहता, हर आदमी तंदुरुस्त होना चाहता, हर आदमी सेहतमंद होना चाहता, पर तदें होएगा जे डॉक्टर की सलाह लोगे। अज असीं गल करांगे उस डॉक्टर नाल जिन्हां ने बहुत सारे लोगों नूं तंदुरुस्त किया, सेहतमंद किया, खास करके जिहड़ी बहुत वड्डी बीमारी साडे देश दे विच चल रही है मोटापे, उन्होंने उन्होंने फिट किया। गल करते हैं, पहले स्वागत करते हैं डॉक्टर अमित सूदा। सूदा बहुत बहुत स्वागत है जी। थैंक यू सारे व्यूअर्स नू एंड थैंक यू मेरा जी, अज ये टाइम कढ़ना ते साडे कोल इत्थे हॉस्पिटल ओपीडी च आना ते मैसेज सारे व्यूअर्स तक पहुँचाना कि भाई मोटापा की है, मोटापा क्या है और इसके साथ साथ क्या बीमारियाँ हमें लगती हैं और हम कैसे इस मोटापे से और इस बीमारियों से अपने लोगों का ख्याल रख सकते हैं, उनको एक तंदुरुस्त और अच्छी ज़िंदगी दे सकते हैं। तो सब तो पहला तो मैं दसा कि जिहड़ा मोटापा है ये अपने इंडिया दे विचे जे आपां पॉपुलेशन की गल करिए लगभग 1500 मिलियन पॉपुलेशन साड़ी हिंदुस्तान की है 2022 दे सेंसिस ने, इहदे विचों लगभग 150 मिलियन यानी कि 10% ऑफ टोटल पॉपुलेशन जिहड़े लोग है वह मोटापे ते मोटापे दे नाल बीमारियां तो पीड़ित ने। हुण जे आपां पंजाब की गल करिए ये जिहड़ियां फिगर्स है, वैसे तो जे आपां इंडिया की फिगर्स नूं देखिए तो इंडिया की फिगर्स दे विचे आपां 10% लैने हैं 1500 मिलियन का 150 मिलियन, पर पंजाब दे विचे ये मोटापा यानी कि शहरां च स्पैशली लाइक लुधियाना, जलंधर, चंडीगढ़, अमृतसर 10-15% है, जिहड़ा ऑलमोस्ट कंपैरिजन च आ जांदा है इंडिया की फिगर्स च, पर जे आपां रूरल पंजाब की गल करिए उत्थे ये फिगर्स 40-55% तक चली जाती हैं। तो स्पेशली ये डिस्ट्रीब्यूशन अर्बन पंजाब की तो रूरल पंजाब की बहुत फर्क है, जिथे देखा गया है कि रूरल पंजाब दे विचे मोटापा अर्बन पंजाब नालों ज़्यादा है। तो ये नाल एक चीज़ होर भी देखी गई है कि स्पेशली ये मर्दां ते औरतां दोनों नूं इफेक्ट करता है, पर औरतां च ये मोटापा थोड़ा ज़्यादा आ रहा है। तो स्पेशली बच्चे अजकल जिन्हों असी एडोलोसेंट ओबेसिटी कह दें, तो असी बहुत स्कूल गोइंग बच्चे ते बच्चे जिहड़े 10-20 सालां दे विचे है इन्हां च भी मोटापा बहुत ज़्यादा वध रहा है। तो ये वधदा मोटापा अपने नाल बीमारियां जिवें डायबिटीज़, ब्लड प्रैशर, हार्ट की प्रॉब्लम, गुरदियां दा नुक्स, तुरन फिरन च गोडियां दी तकलीफ, सांह दी तकलीफ, हुण जिवें कोविड भी है, ये भी जिन्हां दा वजन ज़्यादा है जिन्हां नूं बीमारियां ज़्यादा है इन्हां नूं इफेक्ट करता है। तो इहदे नाल दे नाल थोड़ी लाइफ स्टाइल, थोड़ा सोशल लाइफ, हर चीज़ मोटापा अपने आप च एक बीमारी बनया होया है। तो ये बीमारी दूजी बीमारियों नू नाल लेके आती है, ये बीमारी जी दूजी बीमारी नाल लेके आती है। साडे दर्शकों ये दसो भी ये बीमारी तो बचना किदा, क्योंकि अजकल खाण पीन का जिहड़ा हैगा बहुत ज़्यादा पंजाब दे विच असले रिच है, जिदा आपां रूरल की गल करिए उत्थे ज़्यादा हैल्दी खाना पीना, शहरां की गल करिए उत्थे जंक फूड खाना पीना, तो इन्हां दोनों च किदा कंपैरिजन करांगे? क्यों अजकल रूरल भी हुण इसलिए शहरां नूं देखदे हुए हर आदमी जिहड़ा ना जंक फूड वाल ज़्यादा भजदा, उत्थे नहीं कुछ मिलिया तो बर्गर खा लेंगे, जे खांदे आ तो इहदा नुकसान की है? हाँ जी, जिस तरह तुसीं कहा है कि पंजाब असीं कहिंदे आ खांदी पीन खांदा पींदा स्टेट है, तो बेसिकली क्योंकि इत्थे कल्चर रिच है। तो जे आपां गल करिए आपां शहरां च जाइए, वड्डे शहरां च जाइए, दिल्ली बॉम्बे जाइए, उत्थे असीं ऑर्गेनिक फूड लभदे हैं, तो इत्थे पंजाब दे विचे रूरल बेल्ट दे विचे सब कुछ ऑर्गेनिक ही है। पंजाब दे विचे कल्चर रिच है, खाना पीना रिच है रूरल बेल्ट दे विचे, पर लोकां दी जिहड़ी पेइंग कपैसिटी दे नाल
ਤੇ ਜਿਵੇਂ ਆਪਾਂ ਕਹੀਏ ਅਰਬਨਾਈਜੇਸ਼ਨ, ਮਤਲਬ ਰੂਰਲ ਬੈਲਟ ਦੇ ਵਿੱਚ ਸ਼ਹਿਰ ਦੀਆਂ ਆਦਤਾਂ ਪੈ ਰਹੀਆਂ ਕਿ ਜਿਸ ਤਰ੍ਹਾਂ ਉੱਥੇ ਕਿਸੇ ਚੀਜ਼ ਦੀ ਲੋਕਾਂ ਕੋਲ ਕਮੀ ਨਹੀਂ ਹੈ, ਪਰ ਜੇ ਉੱਥੇ ਫਾਸਟ ਫੂਡ, ਪਿੱਜ਼ਾ, ਬਰਗਰਸ ਅਤੇ ਮਿੱਠੀਆਂ ਚੀਜ਼ਾਂ ਈਜ਼ੀਲੀ ਅਵੇਲੇਬਲ ਹੋਣ ਲੱਗ ਗਈਆਂ ਪਿੰਡਾਂ 'ਚ ਵੀ, ਅਤੇ ਇਹ ਚੀਜ਼ਾਂ ਦਾ ਐਕਸੈਸ ਸੇਵਨ ਦੇ ਨਾਲ ਰੂਰਲ ਬੈਲਟ ਵੀ ਮੋਟਾਪੇ ਦੀ ਬਿਮਾਰੀ ਤੋਂ ਪੀੜਿਤ ਹੋ ਰਹੀ ਹੈ, ਅਤੇ ਪਲੱਸ ਖੇਲਣਾ ਕੁੱਦਣਾ ਥੋੜ੍ਹਾ ਵੈਸੇ ਹੀ ਘੱਟ ਗਿਆ। ਅੱਜ ਕੱਲ੍ਹ ਇੰਟਰਨੈੱਟ, ਟੈਲੀਫੋਨਸ, ਇਹ ਸਭ ਚੀਜ਼ ਜਿਹੜੀ ਹੈ ਇਹਨਾਂ ਨੇ ਇੱਕ ਸਟੈਪ ਉੱਪਰ ਲੈ ਲਿਆ ਹੈ ਕਿ ਜਿਹਦੇ 'ਚ ਅਸੀਂ ਬੱਚੇ ਆਪਣਾ ਸਪੇਅਰ ਟਾਈਮ ਮੋਬਾਈਲ ਫੋਨਸ 'ਤੇ ਅਤੇ ਇੰਟਰਨੈੱਟ 'ਤੇ ਸਪੇਅਰ ਕਰਨਾ ਪਸੰਦ ਕਰਦੇ ਹੈ ਰਾਦਰ ਦੈਨ ਬਾਹਰ ਆਊਟਡੋਰ ਐਕਟੀਵਿਟੀ 'ਚ ਖੇਲਣਾ। ਇਹਦੇ ਇਹ ਡਿਫਰੈਂਸ ਨੂੰ ਦੇਖਦੇ ਹੋਏ ਰੂਰਲ ਪੰਜਾਬ ਵੀ ਅਰਬਨ ਪੰਜਾਬ ਨਾਲੋਂ ਬੜੀ ਤੇਜ਼ੀ ਨਾਲ ਮੋਟਾਪੇ ਦੀ ਚਪੇਟ 'ਚ ਆ ਰਿਹਾ। ਮੋਟਾਪੇ ਦੇ ਨਾਲ ਨਾਲ ਜਿਸ ਤਰ੍ਹਾਂ ਜਦੋਂ ਜਿਹੜਾ ਬੰਦਾ ਮੋਟਾ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਵੀ ਵਾਕਈ ਜਿਹਨੂੰ ਆਪਾਂ ਕੌਲ ਵੀ ਕਰਦੇ ਨੇ ਵੀ ਮੋਟਾ, ਆਮ ਤੌਰ 'ਤੇ ਆਪਾਂ ਕਿਸੇ ਨੂੰ ਕਹਿਣਾ ਉਹ ਤਾਂ ਗਲਤ ਗੱਲ ਹੋਏਗੀ, ਲੇਕਿਨ ਜਦੋਂ ਆਦਮੀ ਸੋਚਦਾ ਯਾਰ ਮੈਂ ਮੋਟਾ ਹੋ ਗਿਆ ਤਾਂ ਕੀ ਉਹ ਕਿਸ ਤਰੀਕੇ ਨਾਲ ਇਹਨੂੰ ਠੀਕ ਹੋ ਸਕਦਾ? ਦੇਖੀਏ, ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਵੇਟ ਵੱਧਦਾ, ਵੇਟ ਸਿਰਫ ਪੇਟ 'ਤੇ ਨਹੀਂ ਵੱਧਦਾ, ਸਾਡਾ ਜਿਹੜਾ ਖਾਣੇ ਵਾਲੀ ਸਾਡੇ ਏਅਰ ਪੈਸੇਜਿਸ ਹੈ, ਸਾਡੀ ਛਾਤੀ ਹੈ, ਸਾਡਾ ਗਰਦਨ ਹੈ, ਗਲਾ ਹੈ, ਇਹਦੇ ਵਿੱਚ ਸਾਡੀ ਜਿਹੜੀ ਸਾਹ ਵਾਲੀ ਨਾਲੀ ਹੈ ਜਿਹੜੀ ਆਪਾਂ ਨੱਕ ਦੇ ਥਾਈਂ ਸਾਹ ਲੈ ਕੇ ਫੇਫੜਿਆਂ ਤੱਕ ਆਪਣਾ ਸਾਹ ਪਹੁੰਚਦਾ ਹੈ, ਇਹ ਜਦੋਂ ਸਾਰੇ ਰਸਤੇ 'ਚ ਵੀ ਚਰਬੀ ਜੰਮਣ ਲੱਗ ਜਾਂਦੀ ਹੈ ਅਤੇ ਇਹਦੇ ਨਾਲ ਦੇ ਨਾਲ ਸਾਨੂੰ ਸਾਹ ਲੈਣਾ ਔਖਾ ਹੋ ਜਾਂਦਾ ਹੈ ਕਿਉਂਕਿ ਇਹ ਰਸਤੇ ਕੋਲੈਪਸ ਕਰ ਜਾਂਦੇ ਹੈ, ਬੰਦ ਹੋ ਜਾਂਦੇ ਹੈ। ਜਦੋਂ ਚਰਬੀ ਇੰਨੀ ਜ਼ਿਆਦਾ ਜੰਮ ਗਈ ਅਤੇ ਇਹ ਰਸਤੇ ਜਦੋਂ ਬਲੋਕ ਹੋ ਗਏ ਤਾਂ ਆਪਣੇ ਆਪ ਖਰਾਟੇ ਸ਼ੁਰੂ ਹੋ ਜਾਂਦੇ ਹੈ। ਅਤੇ ਹੁਣ ਆਪਾਂ ਇਹ ਸਮਝੀਏ ਕਿ ਜੇ ਕਿਸੇ ਦਾ ਵਜ਼ਨ ਜ਼ਿਆਦਾ ਹੋ ਗਿਆ ਅਤੇ ਸਾਹ ਦੀ ਤਕਲੀਫ ਸ਼ੁਰੂ ਹੋ ਗਈ ਅਤੇ ਓਬਵੀਅਸਲੀ ਉਹਨੂੰ ਸਾਹ ਚੜੇਗਾ ਹੀ ਚੜੇਗਾ। ਇੱਕ ਸਕਸੈਸਫੁਲ ਟ੍ਰੀਟਮੈਂਟ ਹੋ ਜੇ ਮੋਟਾਪੇ ਦਾ ਅਤੇ ਉਹਨਾਂ ਦੀ ਸਾਹ ਦੀ ਬਿਮਾਰੀ ਵੀ ਠੀਕ ਹੋ ਜਾਂਦੀ ਹੈ ਅਤੇ ਉਹਨਾਂ ਦੀ ਲਾਈਫ ਵੀ ਇੰਪਰੂਵ ਕਰ ਜਾਂਦੀ ਹੈ। ਹਾਰਟ ਅਟੈਕ ਦੀ ਵੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ, ਕਈ ਬੰਦੇ ਕਹਿੰਦੇ ਆਮ ਤੌਰ 'ਤੇ ਜਿਹੜੇ ਸਰਜਨ ਨੇ ਉਹੀ ਦੱਸਦੇ ਨੇ ਵੀ ਤੁਸੀਂ ਵੇਟ ਲੂਜ਼ ਕਰੋ ਤਾਂ ਕਿ ਤੁਹਾਡਾ ਹਾਰਟ ਪ੍ਰੋਪਰ ਕੰਮ ਕਰੇ। ਅਤੇ ਇਸ ਤਰੀਕੇ ਦੀਆਂ ਜਿਹੜੀਆਂ ਆਪਾਂ ਦੇਖਣ ਨੂੰ ਮਿਲੀਆਂ ਉਹ ਵਾਕਈ ਸਹੀ ਗੱਲ? ਦੇਖੀਏ, ਜੇ ਆਪਾਂ ਗੱਲ ਕਰੀਏ ਆਪਣੀ ਵੀ ਬੋਡੀ ਦੀ ਇੱਕ ਵੇਟ ਨੂੰ ਝੇਲਣ ਦੀ ਕਪੈਸਿਟੀ ਹੈ, ਅਤੇ ਜੇ ਕਿਸੇ ਦਾ ਵਜ਼ਨ 60-70 ਕਿਲੋ ਹੋਣਾ ਚਾਹੀਦਾ ਹੈ, ਜੇ ਉਹ ਵੇਟ ਵੱਧਦਾ ਵੱਧਦਾ ਹੁਣ 110-120 'ਤੇ ਪਹੁੰਚ ਜਾਏਗਾ ਅਤੇ ਆਪਣਾ ਜਿਹੜਾ ਹਾਰਟ ਹੈ ਉਹ ਬਣਿਆ ਹੋਇਆ 60-70 ਕਿਲੋ ਨੂੰ ਪੰਪ ਕਰਨ ਲਈ, ਜੇ ਆਪਾਂ 50 ਕਿਲੋ ਐਕਸਟਰਾ ਲੋਡ ਪਾ ਲਿਆ ਤਾਂ ਹਾਰਟ ਨੂੰ ਪ੍ਰੋਬਲਮਸ ਆਏਗੀ ਉਹਦੇ 'ਤੇ ਲੋਡ ਵਧੇਗਾ ਅਤੇ ਬਲੱਡ ਪ੍ਰੈਸ਼ਰ ਦੀ ਅਤੇ ਹਾਰਟ ਦੀ ਪ੍ਰੋਬਲਮਸ ਅੱਗੇ ਆਉਣ ਵਾਲੇ ਟਾਈਮ 'ਚ ਵੱਧਦੀਆਂ ਹੀ ਹੈ। ਜ਼ਿਆਦਾ ਟਾਈਪ 2 ਡਾਇਬਟੀਜ਼ ਹੋਣ ਦੇ ਚਾਂਸਿਸ ਹੈ ਜਿਨ੍ਹਾਂ ਦਾ ਵੇਟ ਜ਼ਿਆਦਾ ਹੈ, ਅਤੇ ਕਿਉਂਕਿ ਵੱਧਦੇ ਵੇਟ ਦੇ ਨਾਲ ਜਿਹੜਾ ਸਾਡਾ ਪੈਨਕ੍ਰੀਆਸ ਹੈ ਜਿਹੜਾ ਇਨਸੁਲਿਨ ਬਣਾਉਂਦਾ ਉਹ ਇੰਨੀ ਚੰਗੀ ਇਨਸੁਲਿਨ ਬਣਾ ਨਹੀਂ ਪਾਉਂਦਾ, ਅਤੇ ਜਿਹੜਾ ਸਾਡਾ ਇਨਸੁਲਿਨ ਦੇ ਨਾਲ ਗਲੂਕੋਜ਼ ਦਾ ਮੈਟਾਬੋਲਿਜ਼ਮ ਹੈ ਉਹ ਚੰਗੀ ਤਰ੍ਹਾਂ ਓਵਰਵੇਟ ਪੇਸ਼ੈਂਟਸ ਹੋ ਨਹੀਂ ਪਾਉਂਦਾ। ਕਈ ਲੋਕਾਂ ਨਾਲ ਮੇਰੀ ਗੱਲਬਾਤ ਹੋਈ ਹੈ, ਉਹ ਕਹਿੰਦੇ ਮੈਂ ਕੁਛ ਖਾਂਦਾ ਵੀ ਨਹੀਂ ਹੈ ਫਿਰ ਵੀ ਮੈਂ ਮੋਟਾ ਹੋ ਗਿਆ। ਇਹਦੇ ਨਾਲ ਹੋਰ ਵੀ ਬਹੁਤ ਕਾਰਨ ਹੈ, ਹੈਰਿਟਰੀ ਵੀ ਹੋ ਸਕਦਾ, ਕੁਛ ਜੈਨੇਟਿਕ ਫੈਕਟਰਸ ਵੀ ਹੁੰਦੇ ਹੈ, ਕੁਛ ਸਾਡੇ ਇਨਵਾਇਰਮੈਂਟ ਲਾਈਫ ਸਟਾਈਲ ਫੈਕਟਰਸ ਵੀ ਹੈ, ਕੁਛ ਸਟ੍ਰੈਸ ਫੈਕਟਰਸ ਵੀ ਹੈ, ਅਸੀਂ ਕਿਸ ਤਰ੍ਹਾਂ ਦਾ ਕੰਮ ਕਰਦੇ ਹਾਂ, ਸਾਡੇ ਕੰਮ 'ਚ ਸਾਡੀ ਕਿੰਨੀ ਫਿਜ਼ੀਕਲ ਐਕਟੀਵਿਟੀ ਹੈ, ਅਤੇ ਇਹਦੇ ਬਹੁਤ ਕਾਰਨ ਹੈ, ਸਿਰਫ ਖਾਣਾ ਕਾਰਨ ਹੀ ਨਹੀਂ ਹੈ। ਤਾਂ ਕਰਕੇ ਜਦੋਂ ਅਸੀਂ ਮੋਟਾਪੇ ਦਾ ਸਫਲ ਇਲਾਜ ਕਰਨਾ ਚਾਹੁੰਦੇ ਹਾਂ ਅਸੀਂ ਸਿਰਫ ਡਾਇਟ ਕੰਟਰੋਲ 'ਤੇ ਹੀ ਨਹੀਂ ਮੋਟਾਪੇ ਦਾ ਇਲਾਜ ਹੁੰਦਾ। ਯੈਸ, ਡਾਇਟ ਨੂੰ ਚੰਗਾ ਕਰਨਾ, ਲਾਈਫ ਸਟਾਈਲ ਨੂੰ ਠੀਕ ਕਰਨਾ, ਐਕਸਰਸਾਈਜ਼ ਕਰਨਾ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ ਇਹ ਮੋਟਾਪੇ ਦੀ ਬਿਮਾਰੀਆਂ ਨੂੰ ਠੀਕ ਕਰਨ ਲਈ, ਪਰ ਕਈ ਪੇਸ਼ੈਂਟਸ ਜਿਨ੍ਹਾਂ ਨੂੰ ਮੋਟਾਪਾ ਕਾਫੀ ਜ਼ਿਆਦਾ ਹੋ ਜਾਂਦਾ, ਬਿਮਾਰੀਆਂ ਕਾਫੀ ਜ਼ਿਆਦਾ ਆ ਜਾਂਦੀਆਂ, ਅਤੇ ਇਹਨਾਂ ਲਾਈਫ ਸਟਾਈਲ ਦੇ ਨਾਲ ਮੋਟਾਪਾ ਨਹੀਂ ਘੱਟਦਾ, ਅਤੇ ਉਹਨਾਂ ਨੂੰ ਫਿਰ ਅਸੀਂ ਸਰਜੀਕਲ ਮੈਨੇਜਮੈਂਟ ਵੀ ਔਫਰ ਕਰਦੇ ਹਾਂ ਜਿਹਦੇ ਨਾਲ ਉਹਨਾਂ ਦੀ ਲਾਈਫ ਠੀਕ ਹੋ ਜਾਂਦੀ। ਔਨਲਾਈਨ ਸਾਰਾ ਕੁਛ ਕੰਮ ਹੁੰਦਾ ਅਤੇ ਆਲਮੋਸਟ 8-10 ਘੰਟੇ ਉਹ ਸਿਟਿੰਗ ਬੈਠਦੇ ਨੇ, ਅਤੇ ਉਹਨਾਂ ਨੇ ਖਾਣਾ ਵੀ ਖਾਣਾ, ਆਫਟਰ ਉਹਨੇ ਬੈਠਣਾ, ਕੰਮ ਵੀ ਕਰਨਾ, ਕਮਾਈ ਵੀ ਕਰਨੀ ਹੈ, ਆਪਣਾ ਪਰਿਵਾਰ ਵੀ ਪਾਲਣਾ, ਉਹਨਾਂ ਲਈ ਬਹੁਤ ਮੁਸ਼ਕਲ ਹੈ, ਉਹ ਕਿੱਦਾਂ ਆਪਣਾ ਲਾਈਫ ਸਟਾਈਲ ਚੇਂਜ ਕਰ ਸਕਦੇ? ਬੇਸਿਕਲੀ ਦੇਖੋ, ਇਹਦੇ 'ਚ ਨਾ ਇੱਕ ਇੰਡੀਵਿਜੁਅਲ ਨੂੰ ਆਪਣੇ ਐਂਡ 'ਤੇ ਆਪ ਕੋਸ਼ਿਸ਼ ਕਰਨੀ ਬਹੁਤ ਜ਼ਰੂਰੀ ਹੈ। ਕਿਉਂ ਨਾ ਆਪਾਂ ਸਕਿਪਿੰਗ ਕਰੀਏ, ਕਿਉਂ ਨਾ ਆਪਾਂ ਸਵੇਰੇ ਦੌੜੀਏ, ਤਾਂ ਇੱਕ ਘੰਟਾ ਐਕਸਰਸਾਈਜ਼ ਕਰਨਾ ਈਵਨ ਇਨ ਦਾ ਟਾਈਮ ਆਫ ਕੋਵਿਡ ਅਤੇ ਆਉਣ ਵਾਲੇ ਟਾਈਮ 'ਚ ਵੀ ਮੁਸ਼ਕਿਲ ਨਹੀਂ ਹੈ, ਬਟ ਇਟ ਇਜ਼ ਜਸਟ ਕਿ ਆਪਾਂ ਨੂੰ ਇਹ ਕੌਨਸ਼ੀਅਸਲੀ ਐਫਰਟ ਕਰਨਾ ਹੈ। ਜਿਸ ਤਰ੍ਹਾਂ ਆਪਾਂ 6-8 ਘੰਟੇ ਸੌਣਾ, ਜਿਸ ਤਰ੍ਹਾਂ ਆਪਾਂ ਦਿਨ 'ਚ 2-3 ਮੀਲਸ ਲੈਣੇ ਹੈ, ਜਿਸ ਤਰ੍ਹਾਂ ਆਪਾਂ 2 ਘੰਟੇ ਟੈਲੀਵਿਜ਼ਨ ਜਾਂ ਯੂਟਿਊਬ ਜਾਂ ਇੰਟਰਨੈਟ ਦੇਖਣਾ, ਅਤੇ 1 ਘੰਟਾ ਐਕਸਰਸਾਈਜ਼ ਵੀ ਕਰਨੀ। ਤੁਸੀਂ ਜਿਸ ਤਰ੍ਹਾਂ ਦੱਸਿਆ, ਮੈਂ ਸਰਜਰੀ ਤੋਂ ਬਾਅਦ ਚਾਹੁੰਦਾ ਕਿਸ ਤਰ੍ਹਾਂ ਇਹਨੂੰ ਮੋਟਾਪੇ ਨੂੰ ਆਪਾਂ ਉਪਚਾਰ ਦੇ ਰੂਪ ਨਾਲ ਇਹਨੂੰ ਠੀਕ ਕਰ ਸਕਦੇ, ਉਹ 'ਚ ਮੈਂ ਬਾਅਦ 'ਚ ਜਾਂਦਾ। ਤੁਸੀਂ ਜਿਹੜੀ ਗੱਲ ਕੀਤੀ ਹੈ ਲਾਈਫ ਸਟਾਈਲ ਦੀ, ਕਿ ਲੋਕ ਕਿੰਨਾ ਕੁ ਡਾਇਟ ਲੈਣੀ ਚਾਹੀਦੀ ਹੈ ਤਾਂ ਕਿ ਕਮਜ਼ੋਰੀ ਵੀ ਨਾ ਆਏ, ਉਹ ਵੀ ਇੱਕ ਪ੍ਰੋਬਲਮਸ ਹੈ,
ਕਿੰਨੀ ਡਾਈਟ ਲੋਕਾਂ ਨੂੰ ਲੈਣੀ ਚਾਹੀਦੀ ਆ ਕਿਉਂਕਿ ਪੰਜਾਬ ਦੇ ਵਿੱਚ ਹੈਲਦੀ ਆ ਨੋਨ ਵੈਜ ਵੀ ਸਾਡੇ ਇੱਥੇ ਪਰਸੈਂਟੇਜ ਜ਼ਿਆਦਾ ਹੈ ਔਰ ਵੈਜੀਟੇਰੀਅਨ ਵੀ ਹੈ ਕਿਸ ਤਰੀਕੇ ਨਾਲ ਡਾਈਟ ਲੈਣੀ ਚਾਹੀਦੀ ਹੈ ਤਾਂ ਕਿ ਲੋਕ ਜਿਹੜੇ ਆ ਇਸ ਤੋਂ ਅਵੇਅਰਨੈਸ ਹੋਣ ਉਸ ਚੀਜ਼ ਨੂੰ ਤੁਹਾਡੇ ਜਿਹੜੇ ਟਿਪਸ ਦਿੱਤੇ ਹੋਏ ਉਹਨੂੰ ਫੋਲੋ ਕਰਨ ਤਾਂ ਕਿ ਆਪਣੀ ਲਾਈਫ ਜਿਹੜੀ ਹੈ ਉਹ ਸਹੀ ਰੱਖਣ ਡਾਈਟ ਬੇਸਿਕਲੀ ਦੇਖੋ ਹਰ ਇੱਕ ਦੀ ਖੁਰਾਕ ਆਪਣੇ ਹਿਸਾਬ ਨਾਲ ਹੈ ਸਰੀਰ ਦੀ ਰਿਕੁਆਇਰਮੈਂਟ ਦੇ ਨਾਲ ਇਨਸਾਨ ਦੀ ਖੁਰਾਕ ਹੈ ਆਪਾਂ ਆਪਣੇ ਆਪ ਨੂੰ ਘੱਟ ਖਾ ਕੇ ਭੁੱਖਾ ਨਹੀਂ ਰੱਖ ਸਕਦੇ ਯੈਸ ਖਾਣੇ ਦੀ ਕੁਆਂਟਿਟੀ 'ਤੇ ਰੋਕ ਨਹੀਂ ਲਗਾ ਸਕਦੇ ਪਰ ਕੁਆਲਿਟੀ ਸੋਚ ਸਕਦੇ ਹਾਂ ਕਿ ਆਪਾਂ ਕੀ ਖਾ ਰਹੇ ਹਾਂ ਹੁਣ ਜੇ ਆਪਾਂ ਖਾਣੇ ਦੀ ਗੱਲ ਕਰੀਏ ਜੇ ਹੁਣ ਕਿਸੇ ਨੂੰ ਭੁੱਖ ਜ਼ਿਆਦਾ ਲੱਗਦੀ ਹੈ ਉਹ ਜੇ ਕਹੇ ਕਿ ਮੈਂ 5 ਰੋਟੀਆਂ ਖਾ ਰਹੇ ਹਾਂ ਅਤੇ ਮੈਂ ਕਹੂੰਗਾ ਕਿ ਤੁਸੀਂ 3 ਰੋਟੀਆਂ ਖਾਓ ਸਬਜ਼ੀ ਖਾਓ ਦਾਲ ਖਾਓ ਫਰੂਟ ਖਾਓ ਸੈਲਡ ਖਾਓ ਦਹੀਂ ਖਾਓ ਇਹਦੇ ਨਾਲ ਤੁਹਾਨੂੰ ਚੰਗਾ ਨਿਊਟ੍ਰੀਸ਼ਨ ਮਿਲੇਗਾ ਕਾਰਬਸ ਦੀ ਇਨਟੇਕ ਘੱਟ ਜਾਏਗੀ ਪ੍ਰੋਟੀਨ ਖਾਓ ਜੇ ਆਪਾਂ ਗੱਲ ਕਰਦੇ ਹਾਂ ਨੋਨ ਵੈਜ ਦੀ ਹੁਣ ਨੋਨ ਵੈਜ ਖਾਣ ਦੇ ਵੀ ਬੜੇ ਤਰੀਕੇ ਹੈ ਅਸੀਂ ਨੋਨ ਵੈਜ ਜਿਹੜਾ ਹੈ ਡਰਾਈ ਖਾ ਰਹੇ ਹੈ ਕਿ ਤਲਿਆ ਹੋਇਆ ਖਾ ਰਹੇ ਹੈ ਗ੍ਰੇਵੀ 'ਚ ਖਾ ਰਹੇ ਹੈ ਅਤੇ ਹੁਣ ਜੇ ਆਪਾਂ ਕਰੀਏ ਜੇ ਆਪਾਂ KFC ਦਾ ਨੋਨ ਵੈਜ ਖਾਵਾਂਗੇ ਅਤੇ ਜਾਂ ਉਹਦੇ ਨਾਲ ਕੰਪੈਰੀਜ਼ਨ ਕਰੀਏ ਕਿ ਆਪਾਂ ਘਰੇ ਏਅਰ ਫਰਾਇਰ ਜਾਂ ਬਾਰਬੀਕਿਊ ਕਰਕੇ ਨੋਨ ਵੈਜ ਖਾਂਦੇ ਹਾਂ ਇਹਦੇ 'ਚ ਬਹੁਤ ਫਰਕ ਹੈ ਅਤੇ ਜਿਹੜਾ ਜੇ ਆਪਾਂ ਏਅਰ ਫਰਾਇਰ ਜਾਂ ਬਾਰਬੀਕਿਊ ਨੋਨ ਵੈਜ ਲੈਂਦੇ ਹਾਂ ਉਹਦੇ 'ਚ ਆਪਾਂ ਐਕਸੈਸ ਆਇਲ ਦੀ ਇਨਟੇਕ ਘਟਾ ਲੈਂਦੇ ਹਾਂ ਅਤੇ ਖਾਣੇ ਦੀ ਰੋਕ ਲਗਾਉਣ ਦੀ ਜ਼ਰੂਰਤ ਨਹੀਂ ਹੈ ਆਪਾਂ ਖਾਣੇ ਦਾ ਸੇਵਨ ਕਿਸ ਤਰ੍ਹਾਂ ਕਰ ਰਹੇ ਹਾਂ ਕਿ ਆਪਾਂ ਖਾਣੇ ਦੇ ਵਿੱਚੇ ਆਇਲ ਜਾਂ ਮਿੱਠਾ ਮਿੱਠਾ ਜਿਹੜਾ ਖਾਣਾ ਹੈ ਉਹਨੂੰ ਆਪਾਂ ਜੇ ਘਟਾ ਲਈਏ ਅਤੇ ਹੈਲਦੀ ਖਾਣਾ ਖਾਈਏ ਅਤੇ ਡੈਫੀਨੇਟਲੀ ਸਾਡੀ ਜਿਹੜੀ ਖੁਰਾਕ ਵੱਲੋਂ ਮੋਟਾਪੇ ਦੇ ਜਿਹੜੇ ਚਾਂਸਿਸ ਹੈ ਉਹ ਘੱਟ ਜਾਣਗੇ ਬਟ ਇਹਦੇ ਨਾਲ ਐਕਸਰਸਾਈਜ਼ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਆਪਾਂ ਐਕਸਰਸਾਈਜ਼ ਕਰਾਂਗੇ ਅਤੇ ਐਕਸੈਸ ਜਿਹੜੀ ਕੈਲਰੀਜ਼ ਹੈ ਉਹ ਬਰਨ ਵੀ ਹੋਣਗੀਆਂ ਅਤੇ ਕੁਛ ਅੰਦਰ ਜਮ੍ਹਾਂ ਨਹੀਂ ਹੋਏਗਾ ਲੋਕ ਹੁਣ ਜਦੋਂ ਮੋਟਾਪਨ ਤਾਂ ਹੋ ਜਾਂਦਾ ਬਹੁਤ ਸਾਰੇ ਲੋਕ ਕਈ ਦੇਸੀ ਦਵਾਈਆਂ ਖਾ ਲੈਂਦੇ ਆ ਫਿਰ ਉਹ ਕਹਿੰਦੇ ਵੀ ਚਲੋ ਅੱਜ ਮੈਂ ਅੱਜ ਇੰਨੀ ਕੁ ਐਡਵਰਟਾਈਜ਼ਮੈਂਟ ਹੋ ਰਹੀ ਹੈ ਹਰ ਆਦਮੀ ਨੂੰ ਦੱਸਿਆ ਜਾ ਰਿਹਾ ਕੋਈ ਕਹਿੰਦੇ ਗੁੰਮਰਾਹ ਕਰਦੇ ਆ ਈਵਨ 3-wheelers 'ਤੇ ਕਾਰਾਂ 'ਤੇ ਹੋਰਾਂ 'ਤੇ ਬੜੇ ਪੋਸਟਰ ਲੱਗੇ ਆ ਦੀਵਾਰਾਂ 'ਤੇ ਵੀ ਲੱਗੇ ਆ ਵੀ ਤੁਸੀਂ ਜੀ ਆਪਣਾ ਵਜ਼ਨ ਘੱਟ ਕਰਾਓ 1 ਮਹੀਨੇ 'ਚ ਇੰਨਾ ਵਜ਼ਨ ਘੱਟ ਜਾਂਦਾ ਜਦੋਂ ਮੈਂ ਕਈ ਲੋਕ ਇੱਦਾਂ ਦੇ ਦੇਖੇ ਆ ਜਿਨ੍ਹਾਂ ਦਾ ਵਜ਼ਨ ਘੱਟ ਜਾਂਦਾ ਉਸ ਤੋਂ ਬਾਅਦ 2-3 ਮਹੀਨੇ ਬਾਅਦ ਉਹਨਾਂ ਨੂੰ ਇੰਨੀ ਮਲਟੀ ਪ੍ਰੋਬਲਮਸ ਹੁੰਦੀ ਉਹਨਾਂ ਦੀ ਬੋਡੀ ਦੇ ਵਿੱਚ ਉਹਨਾਂ ਦੀ ਅੰਤਰੀਆਂ 'ਚ ਇਸ ਤਰੀਕੇ ਦੀ ਜਿਹੜੀ ਕੌਣ ਐਡਵਾਈਜ਼ ਕਰਦਾ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਕਿ ਖਾਣੀਆਂ ਚਾਹੀਦੀਆਂ ਸਰਜਰੀ ਬੈਟਰ ਆ ਕੀ ਬੈਟਰ ਆ ਦੇਖੀਏ ਬੇਸਿਕਲੀ ਹੁਣ ਜੇ ਆਪਾਂ ਸਾਇੰਸ ਦੀ ਗੱਲ ਕਰੀਏ ਇਹ ਜਿਹੜੇ ਓਪਰੇਸ਼ਨਸ ਜਿਹੜੇ ਤੁਸੀਂ ਜ਼ਿਕਰ ਕੀਤਾ ਹੈ ਇਹ ਓਪਰੇਸ਼ਨ ਸਿਰਫ ਉਹਨਾਂ ਲੋਕਾਂ ਨੂੰ ਰਿਕਮੈਂਡ ਅਸੀਂ ਕਰਦੇ ਹਾਂ ਜਿਨ੍ਹਾਂ ਦਾ ਖਾਣ ਪੀਣ ਅਤੇ ਲਾਈਫ ਸਟਾਈਲ ਦੇ ਨਾਲ ਵੇਟ ਨਹੀਂ ਘੱਟ ਰਿਹਾ ਨੰਬਰ 1 ਉਹਨਾਂ ਦਾ ਵੇਟ ਅਤੇ ਉਹਨਾਂ ਦੇ ਨਾਲ ਬਿਮਾਰੀਆਂ ਇੰਨੀਆਂ ਵੱਧ ਜਾਂਦੀਆਂ ਕਿ ਉਹਨਾਂ ਦੀ ਜਿਹੜੀ ਡੇਲੀ ਲਿਵਿੰਗ ਨੂੰ ਖਰਾਬ ਕਰਦੀਆਂ ਜੁਆਇੰਟ ਪੇਨਸ ਹੋ ਜਾਣ ਔਰਤਾਂ ਨੂੰ ਇਨਫਰਟੀਲਿਟੀ ਹੋ ਜਾਵੇ ਸਾਹ ਦੀ ਤਕਲੀਫ ਹੋ ਜਾਵੇ ਅਤੇ ਹੁਣ ਕੁਇੰਟਲ 1.25 ਕੁਇੰਟਲ 'ਚ ਡਾਇਟ ਅਤੇ ਐਕਸਰਸਾਈਜ਼ ਨਾਲ ਕਈ ਵਾਰ ਵੇਟ ਨਹੀਂ ਘੱਟਦਾ ਆਪਾਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ ਕਿਉਂਕਿ ਆਪਾਂ ਸਭ ਤੋਂ ਪਹਿਲਾਂ ਇੱਕ ਗੱਲ ਜਾਣਨੀ ਜ਼ਰੂਰੀ ਹੈ ਕਿ ਮੋਟਾਪਾ ਆਪਣੇ ਆਪ 'ਚ ਇੱਕ ਬਿਮਾਰੀ ਹੈ ਜਿਸ ਤਰ੍ਹਾਂ ਆਪਾਂ ਡਾਇਬਟੀਜ਼ ਨੂੰ ਇੱਕ ਬਿਮਾਰੀ ਸਮਝਦੇ ਹਾਂ ਕੈਂਸਰ ਨੂੰ ਇੱਕ ਬਿਮਾਰੀ ਸਮਝਦੇ ਹਾਂ ਅਤੇ ਮੋਟਾਪਾ ਵੀ ਇੱਕ ਆਪਾਂ ਨੂੰ ਬਿਮਾਰੀ ਆਈਡੈਂਟੀਫਾਈ ਸਮਝਣੀ ਚਾਹੀਦੀ ਹੈ ਕਿ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਕਿਸੇ ਨੂੰ ਮੋਟਾਪੇ ਦੀ ਬਿਮਾਰੀ ਹੈ ਕਿ ਬਈ ਕਿਸੇ ਦਾ ਡਾਇਟ ਅਤੇ ਐਕਸਰਸਾਈਜ਼ ਨਾਲ ਵੇਟ ਨਹੀਂ ਘੱਟ ਰਿਹਾ ਅਤੇ ਨਾਲ ਹੋਰ ਐਡੀਸ਼ਨਲ ਬਿਮਾਰੀਆਂ ਜੁੜ ਗਈਆਂ ਅਤੇ ਉਹਨਾਂ ਨੂੰ ਇਹ ਓਪਰੇਸ਼ਨਸ ਜਿਹੜੇ ਹੈ ਬੈਨੀਫਿਟ ਕਰਦੇ ਹੈ ਕਿਉਂਕਿ ਵੇਟ ਵੀ ਆਪਣੇ ਆਪ ਘੱਟ ਜਾਂਦਾ ਹੈ ਅਤੇ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਅਤੇ ਉਹਨਾਂ ਦੇ ਲਈ ਤਾਂ ਇਹ ਓਪਰੇਸ਼ਨ ਇੱਕ ਵਰਦਾਨ ਬਣ ਕੇ ਆਉਂਦੇ ਆ ਸਾਹਮਣੇ ਓਪਰੇਸ਼ਨ ਵਰਦਾਨ ਬਣ ਕੇ ਆਉਂਦੇ ਸਾਹਮਣੇ ਕੀ ਵਾਕਈ ਜਿਹਦਾ ਬਹੁਤ ਓਵਰ ਵੇਟ ਹੋ ਜਾਏਗਾ ਉਹਨੂੰ ਓਪਰੇਸ਼ਨ ਕਰਾਉਣਾ ਚਾਹੀਦਾ ਅਤੇ ਓਪਰੇਸ਼ਨ ਕਰਾਉਣ ਦੇ ਵਿੱਚ ਇਹ ਵੀ ਦੱਸ ਦਿਓ ਵੀ ਆਲਮੋਸਟ ਹਰ ਆਦਮੀ ਚਲੋ ਅੱਜ ਕੱਲ੍ਹ ਸਾਰੇ ਆਪਣੀ ਇੰਸ਼ੋਰੈਂਸ ਕਰਾਉਂਦੇ ਨੇ ਕਿੰਨਾ ਕੁ ਖਰਚਾ ਤਾਂ ਕਿ ਹਰ ਆਦਮੀ ਦੇ ਜਿਹੜਾ ਹੈ ਉਹਦੀ ਜੇਬ ਦੇ ਅੰਡਰ ਆ ਸਕੇ ਦੇਖੀਏ ਯੈਸ ਜਦੋਂ ਮੋਟਾਪਾ ਇੰਨਾ ਵੱਧ ਜੇ ਕਿ ਹੋਰ ਕੋਈ ਸੋਲਿਊਸ਼ਨ ਨਹੀਂ ਹੈ ਅਤੇ ਅੱਗੇ ਕੁਛ ਦਿਖ ਨਹੀਂ ਰਿਹਾ ਅਤੇ ਇਹ ਓਪਰੇਸ਼ਨਸ ਕਰਵਾਉਣੇ ਬਹੁਤ ਜ਼ਰੂਰੀ ਹੈ ਅੱਜ ਦੀ ਡੇਟ 'ਚ ਇਹ ਓਪਰੇਸ਼ਨ ਮੈਡੀਕਲ ਕਾਊਂਸਲ ਆਫ ਇੰਡੀਆ ਨੇ ਵੀ ਅਪਰੂਵ ਕਰਤੇ ਹੈ ਲੋਕ ਇੰਡੀਆ 'ਚ ਨਹੀਂ ਓਵਰਆਲ ਆਲ ਓਵਰ ਦਾ ਵਰਲਡ ਇਹ ਓਪਰੇਸ਼ਨ ਕਰਵਾ ਰਹੇ ਹੈ 2019 ਤੋਂ ਬਾਅਦ IRDA ਨੇ 1 ਅਕਤੂਬਰ ਤੋਂ ਗਾਈਡਲਾਈਨਸ 'ਚ ਜਿਹੜੇ ਸਾਰੇ ਲੋਕ ਜਿਨ੍ਹਾਂ ਦੀ ਇੰਸ਼ੋਰੈਂਸ ਹੋਈ ਹੋਈ ਹੈ ਇਹ ਓਪਰੇਸ਼ਨ ਇੰਸ਼ੋਰੈਂਸ ਦੇ ਕਵਰੇਜ 'ਚ ਲਿਆਏ ਦੈਟ ਮੀਨਸ ਕਿ ਗਵਰਨਮੈਂਟ ਇੰਪਲੋਈਜ਼ ਈਵਨ ਨੋਨ ਗਵਰਨਮੈਂਟ ਇੰਪਲੋਈਜ਼ ਜਿਹੜੇ ਹੈਗੇ ਹੈ ਪ੍ਰਾਈਵੇਟ 'ਚ ਵੀ ਕੰਮ ਕਰਦੇ ਹੈ ਜੋ ਆਪਣੀ ਇੰਸ਼ੋਰੈਂਸ ਕਰਾ ਲੈਂਦੇ ਹੈ ਜਿਹਦਾ ਪ੍ਰੀਮੀਅਮ 8 ਤੋਂ 10 ਹਜ਼ਾਰ ਇੱਕ ਸਾਲ ਦਾ ਪ੍ਰੀਮੀਅਮ ਹੈ ਦੇ ਆਰ ਕਵਰਡ ਅਤੇ 8-10 ਹਜ਼ਾਰ ਆਪਣਾ ਪ੍ਰੀਮੀਅਮ ਦੇ ਕੇ ਸਿਰਫ ਮੋਟਾਪੇ ਦਾ ਇਲਾਜ ਹੀ ਨਹੀਂ ਆਪਾਂ ਨੂੰ ਸਾਰੀਆਂ ਬਿਮਾਰੀਆਂ ਦਾ ਕਵਰ ਮਿਲ ਰਿਹਾ ਹੈ ਅਤੇ ਜਿੱਥੇ ਇੱਥੇ ਤਾਂ ਸਿਰਫ ਇੱਕ ਸਮਝਣ ਦੀ ਗੱਲ ਹੈ ਇੱਕ ਸੋਚ ਦੀ ਗੱਲ ਹੈ ਐਕਸਰਸਾਈਜ਼ ਨੂੰ ਜ਼ਿੰਦਗੀ ਬਣਾਉਣ ਦੀ ਗੱਲ ਹੈ ਅਤੇ ਆਪਣੇ ਹੈਲਦੀ ਲਾਈਫ ਸਟਾਈਲ ਦੇ ਬਾਰੇ ਸੋਚਣ ਦੀ ਗੱਲ ਹੈ ਅਤੇ ਆਈ ਥਿੰਕ ਜਿੱਥੇ ਆਪਾਂ ਲਾਈਫ ਦੀ ਗੱਲ ਕਰੀਏ ਉੱਥੇ ਕੋਸਟ ਇੰਨੀ ਇੰਪੋਰਟੈਂਟ ਨਹੀਂ ਹੈ ਪਰ ਜੇ ਕੋਸਟ ਇੰਪੋਰਟੈਂਟ ਹੈ ਵੀ ਹੈ
ਤਾਂ ਵੀ ਜਿਹੜੇ ਲੋਕ ਨਹੀਂ ਜ਼ਿਆਦਾ ਅਫੋਰਡ ਕਰ ਪਾਉਂਦੇ ਉਹ ਐਟਲੀਸਟ ਆਪਣੀ ਇੰਸ਼ੋਰੈਂਸ ਕਰਵਾਉਣ ਤਾਂ ਕਿ ਉਹਨਾਂ ਨੂੰ ਜੇ ਬਿਮਾਰੀ ਆਏ ਤਾਂ ਉਹਦਾ ਇਹ ਟਾਈਮਲੀ ਇਲਾਜ ਕਰ ਪਾਉਣ। ਟਾਈਮਲੀ ਇਲਾਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਹਿੰਦੇ ਜੇ ਟਾਈਮਲੀ ਇਲਾਜ ਨਾ ਕਰੋ ਤਾਂ ਬਿਮਾਰੀ ਥੋੜ੍ਹੀ ਜਦੋਂ 10% ਹੁੰਦੀ ਹੈ ਤਾਂ ਹੌਲੀ ਹੌਲੀ 20-25-50% ਹੋ ਜਾਂਦੀ ਹੈ। ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ, ਅਸੀਂ ਆਪਾਂ ਲੁਧਿਆਣੇ 'ਚ ਬੈਠੇ ਹਾਂ, ਲੁਧਿਆਣੇ ਵਿੱਚ ਸਾਡੇ ਬਹੁਤ ਜ਼ਿਆਦਾ ਕਲਚਰ ਹੈ, ਜਦੋਂ ਹੁਣ ਸਰਦੀਆਂ ਦਾ ਮੌਸਮ ਹੈ ਅਤੇ ਪਕੌੜੇ ਖਾਣੇ, ਤਲੀਆਂ ਚੀਜ਼ਾਂ ਖਾਣੀਆਂ, ਅਤੇ ਉਹਦੇ ਲਈ ਸਪੈਸੀਫਿਕ ਤੁਸੀਂ ਅਸ ਲੁਧਿਆਣਾ ਵਾਸੀਆਂ ਨੂੰ ਅਤੇ ਸਾਰਿਆਂ ਨੂੰ ਕੀ ਜਿਹੜਾ ਸੰਦੇਸ਼ ਦੇਣਾ ਚਾਹੋਗੇ ਵੀ ਆਹ ਚੀਜ਼ਾਂ ਤਾਂ ਬਹੁਤ ਜ਼ਰੂਰੀ ਹੈ ਅਗਰ ਤੁਸੀਂ ਆਪਣੀ ਜ਼ਿੰਦਗੀ ਲਾਈਫ 'ਚ ਜਿਹੜਾ ਸਹੀ ਰਹਿਣਾ, ਫਿੱਟ ਰਹਿਣਾ, ਸੁੰਦਰ ਦਿਖਣਾ ਔਰ ਆਪਣੀ ਜਾਨ ਬਚਾਉਣੀ ਹੈ। ਦੇਖੀਏ ਤੁਸੀਂ ਜਿਹਨਾਂ ਦੀ ਗੱਲ ਕਰੀ, 3 ਕੁਇੰਟਲ ਵੇਟ, ਹੁਣ ਜੇ ਮੈਂ ਕਹਾਂ ਮਰਦਾਂ ਦੇ ਵਿੱਚ ਆਲਮੋਸਟ ਆਪਾਂ ਦੇਖੀਏ ਐਵਰੇਜ ਜਿਹੜੀ ਹਾਈਟ ਹੈ 5'6-7" ਤੋਂ ਲੈ ਕੇ 6 ਫੁੱਟ ਤੱਕ ਐਵਰੇਜ ਹਾਈਟ ਹੈ ਮਰਦਾਂ ਦੇ ਵਿੱਚ। ਹੁਣ ਜੇ ਆਪਾਂ ਹਾਈਟ ਦੀ ਰੇਂਜ ਦੇਖੀਏ ਤਾਂ ਮੇਲਸ ਦੇ ਵਿੱਚ ਵਜ਼ਨ ਜਿਹੜਾ ਹੈ 70 ਕਿਲੋ ਤੋਂ ਲੈ ਕੇ 100 ਕਿਲੋ ਦੀ ਰੇਂਜ 'ਚ ਹੀ ਆਉਣਾ ਚਾਹੀਦਾ ਹੈ। ਜੇ ਕਿਸੇ ਦੀ ਹਾਈਟ ਘੱਟ ਹੈ 5'6-7" ਹੈ ਤਾਂ ਵੀ 100 ਕਿਲੋ ਵੇਟ ਜ਼ਿਆਦਾ ਹੈ। ਜੇ ਕਿਸੇ ਦੀ 6 ਫੁੱਟ ਹਾਈਟ ਹੈ ਤਾਂ ਬੇਸ਼ੱਕ 100 ਕਿਲੋ ਵੇਟ ਜ਼ਿਆਦਾ ਨਹੀਂ ਹੋਏਗਾ ਅਤੇ ਉਹਨਾਂ ਦਾ ਵੇਟ 1.25 ਕੁਇੰਟਲ ਤੱਕ ਜ਼ਿਆਦਾ ਹੋਏਗਾ। ਇਹਨੂੰ ਅਸੀਂ ਡਿਫਾਈਨ ਕਰਦੇ ਹਾਂ BMI, ਬੋਡੀ ਮਾਸ ਇੰਡੈਕਸ, ਇੱਕ ਰਫ ਮੇਜਰ ਆਫ ਓਬੈਸਟੀ। ਅਸੀਂ ਇੰਨੀ ਐਪਲੀਕੇਸ਼ਨਸ ਦੇਖਦੇ ਹਾਂ, BMI ਦੀ ਵੀ ਇੱਕ ਐਪਲੀਕੇਸ਼ਨ ਆਉਂਦੀ ਹੈ, ਅਸੀਂ ਫੋਨ 'ਤੇ ਇੰਸਟਾਲ ਕਰ ਸਕਦੇ ਹਾਂ। ਜਿਹਨਾਂ ਲੋਕਾਂ ਦਾ ਵੇਟ ਹਾਈਟ ਦੇ ਨਾਲ ਕੰਪੇਅਰ ਕਰਕੇ BMI ਜਦੋਂ 35 ਤੋਂ ਉੱਪਰ ਚਲਾ ਜਾਂਦਾ ਹੈ, ਪਲੱਸ ਉਹਨਾਂ ਨੂੰ ਬਿਮਾਰੀਆਂ ਆ ਜਾਂਦੀਆਂ ਈਵਨ ਐਟ ਦਾ BMI ਆਫ 30, ਜਿਵੇਂ ਡਾਇਬਟੀਜ਼, ਹਾਈਪਰਟੈਂਸ਼ਨ, ਇਨਫਰਟੀਲਿਟੀ, ਜੁਆਇੰਟ ਪੇਨਸ, ਉਹਨਾਂ ਨੂੰ ਵੀ ਇਹ ਓਪਰੇਸ਼ਨਸ ਦਾ ਫਾਇਦਾ ਹੈ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਪਹਿਲਾਂ ਨਹੀਂ ਪਤਾ ਸੀ ਕਿ ਵਾਕਈ ਪਹਿਲਾਂ ਇਸ ਮੋਟਾਪੇ ਦਾ ਇਲਾਜ ਨਹੀਂ ਸੀ, ਅਤੇ ਹੁਣ ਇਹ ਇਲਾਜ ਆ ਗਿਆ, ਸਰਜਰੀ ਵੀ ਆ ਗਈ, ਸਾਰਾ ਕੁਛ ਆ ਗਿਆ, ਦਵਾਈਆਂ ਵੀ ਆ ਗਈਆਂ, ਐਕਸਰਸਾਈਜ਼ ਵੀ ਤੁਸੀਂ ਦੱਸ ਰਹੇ ਹੋ, ਹੈਲਥ ਕੌਨਸ਼ੀਅਸ ਕਿੱਦਾਂ ਹੋਣਾ, ਅੱਜ ਕੱਲ੍ਹ ਤਾਂ ਸਾਰੇ ਡਾਕਟਰ ਸਾਰੇ ਦੱਸਦੇ ਆ ਵੀ ਖਾਣਾ ਪੀਣਾ ਕਿੱਦਾਂ, ਕਿਸ ਤਰੀਕੇ ਦਾ, ਕਿਹੜੀ ਕੁਆਂਟਿਟੀ ਨਾਲ, ਸਵੇਰੇ ਕੀ ਖਾਣਾ, ਦੁਪਹਿਰ ਕੀ ਖਾਣਾ, ਸ਼ਾਮ ਨੂੰ ਕੀ ਖਾਣਾ, ਲਿਕੁਇਡ ਕਿੰਨਾ ਖਾਣਾ, ਪ੍ਰੋਟੀਨ ਕਿੰਨਾ ਖਾਣਾ ਤੁਸੀਂ ਦੱਸਿਆ ਵੀ ਉਦੋਂ ਨਹੀਂ ਸੀਗਾ ਅਤੇ ਹੁਣ ਹੋ ਗਿਆ, ਔਰ ਹੁਣ ਮੈਂ ਦੇਖਿਆ ਮੋਟਾਪਾ ਵੀ ਜ਼ਿਆਦਾ ਹੋ ਗਿਆ। ਦੇਖੀਏ ਇਸ ਤਰ੍ਹਾਂ ਹੈ ਕਿ ਯੈਸ, ਅਵੇਅਰਨੈਸ ਦੇ ਨਾਲ ਬਹੁਤ ਫਰਕ ਪੈਂਦਾ ਹੈ। ਜਿਵੇਂ ਮੈਂ ਕਹਾਂ ਕਿ ਪਹਿਲਾਂ, ਅੱਜ ਤੋਂ ਪਹਿਲਾਂ ਜਦੋਂ ਮੋਬਾਈਲ ਫੋਨਸ ਆਏ ਸੀਗੇ, ਪਹਿਲਾਂ ਕਹਿੰਦੇ ਸੀ ਮੋਬਾਈਲ ਫੋਨ ਨਾ ਯੂਜ਼ ਕਰੋ, ਕਿਰਨਾ ਹੈ, ਹਾਰਟ ਨੂੰ ਇਫੈਕਟ ਹੋ ਰਿਹਾ, ਬ੍ਰੇਨ ਨੂੰ ਇਫੈਕਟ ਹੋ ਰਿਹਾ। ਅੱਜ ਕੱਲ੍ਹ ਜੇ ਕਿਸੇ ਕੋਲ ਕੋਈ ਆਪਣਾ ਘਰੋਂ ਬੈਗ ਛੱਡ ਜੇ, ਪਰਸ ਛੱਡ ਜੇ, ਕੋਈ ਪ੍ਰੋਬਲਮ ਨਹੀਂ ਹੈ, ਮੋਬਾਈਲ ਨਾ ਛੱਡੋ। ਦੈਟ ਮੀਨਸ ਕਿ ਅੱਜ ਅਸੀਂ ਮੋਬਾਈਲ ਫੋਨ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਐਕਸੈਪਟ ਕਰ ਲਿਆ। ਇਸੇ ਤਰ੍ਹਾਂ ਮੋਟਾਪਾ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ, ਇਹਦਾ ਇਲਾਜ ਵੀ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ, ਬਟ ਲੋਕਾਂ ਨੂੰ ਅਵੇਅਰਨੈਸ ਘੱਟ ਹੈ। ਅਵੇਅਰਨੈਸ ਕਿਉਂ ਘੱਟ ਹੈ? ਕਿਉਂਕਿ ਯੈਸ, ਅਵੇਲੇਬਿਲਿਟੀ ਆਫ ਸਪੈਸ਼ਲਿਸਟ ਇਜ਼ ਵੈਰੀ ਲੈਸ, ਕਿ ਜਿਹੜੇ ਸਪੈਸ਼ਲਿਸਟ ਹੈ ਜਿਹੜੇ ਇਹਦਾ ਇਲਾਜ ਕਰਦੇ ਆ ਉਹ ਗਿਣਤੀ ਚੁਣਤੀ ਦੇ ਹੈ ਪੰਜਾਬ 'ਚ ਵੀ। ਨੰਬਰ 2, ਹੁਣ ਤੁਸੀਂ ਇਹ ਪ੍ਰੋਗਰਾਮ ਦੇ ਥਰੂ ਇੱਕ ਇੰਪੋਰਟੈਂਟ ਮੈਸੇਜ ਦੇ ਰਹੇ ਹੋ। ਪਹਿਲਾਂ ਲੋਕਾਂ ਨੂੰ ਮੋਟਾਪੇ ਦਾ ਅਤੇ ਹੈਲਥ ਦੇ ਮੈਸੇਜਿਸ ਨੂੰ ਕਿਸੇ ਨੂੰ ਇੰਟਰਸਟ ਨਹੀਂ ਹੈ। ਅਸੀਂ ਇਹ ਗੱਲ ਕਰਦੇ ਸੀ ਖੇਡਾਂ 'ਚ ਕੀ ਹੋ ਰਿਹਾ, ਕਿੱਥੇ ਲੁੱਟ ਹੋ ਗਈ, ਕਿਹਨੂੰ ਕੌਣ ਕਿੰਨਾ ਅਮੀਰ ਬਣ ਗਿਆ, ਕੌਣ ਕਿੱਥੇ ਕੀ ਵਾਰਦਾਤ ਹੋ ਗਈ, ਕੀ ਟੈਰਰਿਜ਼ਮ ਹੋ ਗਿਆ, ਬਟ ਉਹ ਟਾਈਮ ਨਿਕਲ ਚੁੱਕਾ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਮੋਟਾਪਾ ਹੈ ਉਹ ਆਪਣੇ ਆਪ 'ਚ ਇੱਕ ਟੈਰਰਿਜ਼ਮ ਬਣ ਗਿਆ ਹੈ, ਉਹ ਆਪਣੇ ਆਪ 'ਚ ਇੱਕ ਡਰ ਹੈ, ਕਿਉਂਕਿ ਹਰ ਪਰਿਵਾਰ ਦੇ ਕਿਸੇ ਨਾ ਕਿਸੇ ਫੈਮਿਲੀ ਮੈਂਬਰ ਨੂੰ ਇਹ ਜਿਹੜੀ ਬਿਮਾਰੀ ਇਫੈਕਟ ਕਰ ਰਹੀ ਹੈ। ਦੈਟ ਮੀਨਸ ਕਿ ਜੇ ਇੰਨੀ ਇਫੈਕਟ ਕਰ ਰਹੀ ਹੈ ਬਿਮਾਰੀ ਹਰ ਪਰਿਵਾਰ ਦੇ ਮੈਂਬਰ ਨੂੰ, ਤਾਂ ਸਾਨੂੰ ਉਨੀ ਹੀ ਅਵੇਅਰਨੈਸ ਕਰਨੀ ਜ਼ਰੂਰੀ ਹੈ ਤਾਂ ਕਿ ਇਹ ਬਿਮਾਰੀ ਸਾਰਿਆਂ ਨੂੰ ਆਪਣੀ ਚਪੇਟ 'ਚ ਹੋਰ ਨਾ ਲਏ, ਅਤੇ ਜਿਹੜਾ ਸਾਡਾ ਨੇਸ਼ਨ ਹੈ, ਸਾਡਾ ਸਟੇਟ ਹੈ, ਸਾਡਾ ਸ਼ਹਿਰ ਹੈ, ਇਸ ਬਿਮਾਰੀ ਤੋਂ ਮੁਕਤ ਰਹੇ ਅਤੇ ਲੋਕ ਹੈਲਦੀ ਰਹਿਣ ਅਤੇ ਚੰਗੇ ਲੌਂਗ ਟਰਮ ਆਪਣਾ ਕੰਮ ਕਰਨ, ਆਪਣੀ ਸਿਹਤ ਦਾ ਖਿਆਲ ਰੱਖਣ ਅਤੇ ਫੈਮਿਲੀ ਦਾ ਵੀ ਖਿਆਲ ਰੱਖਣ। ਹੈਲਦੀ ਰਹਿਣਾ ਬਹੁਤ ਜ਼ਰੂਰੀ ਆ, ਪਰ ਪੰਜਾਬ 'ਚ ਕਹਾਵਤ ਹੈ, ਕਹਿੰਦੇ ਉਹ ਲਾਲਾ ਹੀ ਕੌਣ ਆ, ਜਾਂ ਉਹ ਬੰਦਾ ਹੀ ਜਿਹਨੂੰ ਆਪਾਂ ਕਹਿੰਦੇ ਸਰਮਾਏਦਾਰ ਕੌਣ ਹੋਵੇ ਜਿਹਦੀ ਗੋਗੜ ਨਾ ਹੋਵੇ। ਇਸ ਤਰੀਕੇ ਦੀ ਆਪਾਂ ਜਿਹੜੀ ਪਰਿਭਾਸ਼ਾ ਸੁਣਦੇ ਆ ਰਹੇ ਹਾਂ ਕਿ ਤੁਹਾਡੀ ਸਰਜਰੀ ਅਗਰ ਨਹੀਂ ਕਰਦਾ ਕੋਈ ਕਰਾਉਂਦਾ ਤਾਂ ਉਹ ਜਿਮ ਜਾ ਕੇ ਆਪਣਾ ਇੰਨਾ ਵਜ਼ਨ ਲੋਸ ਕਰ ਸਕਦਾ, ਲੂਜ਼ ਹੋ ਸਕਦਾ ਉਹਦਾ? ਪਹਿਲੀ ਗੱਲ ਤੁਸੀਂ ਕਹੀ ਕਿ ਜਿਹੜਾ ਤੁਸੀਂ ਕਹਿ ਰਹੇ ਹੈ ਕਿ ਲੋਕਾਂ ਦੀ ਟਮੀ ਹੈ, ਉਹਦੇ 'ਚ ਲੋਕ ਸਮਝਦੇ ਹੈ ਕਿ ਸਾਡਾ ਜਿਹੜਾ ਰੁਤਬਾ ਹੈ, ਹੈ ਨਾ, ਅਤੇ ਮੈਂ ਕਹਾਂ ਜੇ ਆਪਣੀ ਚੈਸਟ ਚੌੜੀ ਹੋਏ, ਜੇ ਆਪਾਂ ਬੋਡੀ ਮਸਕੂਲਰ ਹੋਏ, ਅਤੇ ਜੇ ਪੇਟ ਅੰਦਰ ਵੀ ਹੋਏ, ਉਹਦੇ 'ਚ ਵੀ ਕੋਈ ਰੋਬ ਘੱਟ ਨਹੀਂ ਹੋਏਗਾ। ਨੰਬਰ 1, ਇਹ ਸੋਚਣ ਦੀ ਗੱਲ ਹੈ। ਫਰਕ ਇੰਨਾ ਹੈ ਕਿ ਜਿਹੜੀ ਟਮੀ ਵੱਧਦੀ ਹੈ ਉਹਦੇ 'ਚ ਮਿਹਨਤ ਨਹੀਂ ਕਰਨੀ ਪੈਂਦੀ। ਜਿਮ ਤੁਹਾਨੂੰ ਮੇਨਟੇਨ ਕਰਵਾ ਸਕਦਾ ਬੋਡੀ ਨੂੰ, ਪਰ 1 ਕੁਇੰਟਲ 30 ਕਿਲੋ ਤੋਂ 70 ਕਿਲੋ ਨੂੰ ਲੈ ਕੇ ਆਉਣਾ ਪੋਸੀਬਲ ਨਹੀਂ ਹੈ ਜਿਮ ਵਾਲੇ ਲਈ ਵੀ। ਜੇ ਤੁਹਾਡਾ 70 ਕਿਲੋ ਵੇਟ ਆ ਜਾਏਗਾ ਜਿਮ 'ਚ, ਤੁਸੀਂ ਉਹਨੂੰ ਮੇਨਟੇਨ ਕਰ ਪਾਓਗੇ। ਔਰਤਾਂ ਦੇ ਵਿੱਚ ਜਦੋਂ 90 ਕਿਲੋ ਵੀ ਵੇਟ ਹੁੰਦਾ ਹੈ ਤਾਂ ਜੁਆਇੰਟਸ ਦੀ ਪ੍ਰੋਬਲਮ ਆ ਜਾਂਦੀ ਹੈ। ਹੁਣ ਜਦੋਂ ਜੁਆਇੰਟਸ ਦੀ ਪ੍ਰੋਬਲਮ ਆ ਗਈ, ਆਪਾਂ ਜਿਮ ਜਾ ਕੇ ਵੇਟ ਕਿਵੇਂ ਘਟਾ ਸਕਦੇ ਹਾਂ? ਇਟ ਇਜ਼ ਨੋਟ ਪੋਸੀਬਲ। ਪਰ ਜੇ ਵੇਟ ਘੱਟ ਜੇ ਇਸ ਓਪਰੇਸ਼ਨ ਦੇ ਨਾਲ,
ਜਿਹੜਾ ਆਪਣੇ ਆਪ 'ਚ ਇੱਕ ਸਾਇੰਟਿਫਿਕ ਵਰਦਾਨ ਹੈ ਅਤੇ ਜਦੋਂ ਉਹ 90 ਤੋਂ 55 ਜਾਂ 60 'ਤੇ ਆ ਗਏ ਅਤੇ ਫਿਰ ਉਹੀ ਲੇਡੀਜ਼ ਟ੍ਰੈਡਮਿਲ 'ਤੇ ਟ੍ਰੇਨਰ ਨਾਲੋਂ ਤੇਜ਼ ਭੱਜਦੀਆਂ। ਇਹ ਅਸੀਂ ਆਪਣੀ ਲਾਈਫ 'ਚ ਰੋਜ਼ ਦੇਖਿਆ ਅਤੇ ਦੈਟ ਮੀਨਸ ਕਿ ਜੇ ਤੁਹਾਡਾ ਵੇਟ ਜ਼ਿਆਦਾ ਹੈ, ਤੁਹਾਡੇ ਤੋਂ ਆਪਣਾ ਵੇਟ ਨਹੀਂ ਘੱਟ ਰਿਹਾ, ਤਾਂ ਇਸ ਵੱਧਦੇ ਵੇਟ ਦੇ ਨਾਲ ਘਰੇ ਬੈਠੋ ਨਾ, ਅੱਜ ਹੀ ਸਪੈਸ਼ਲਿਸਟ ਨੂੰ ਮਿਲੋ, ਸਲਾਹ ਲਓ, ਆਪਣੇ ਡਰ ਕੱਢੋ, ਆਪਣੇ ਕੁਸ਼ਚਨਸ ਪੁੱਛੋ, ਉਹਨਾਂ ਨੂੰ ਦੱਸੋ, ਉਹਨਾਂ ਨਾਲ ਗੱਲ ਕਰੋ ਕਿ ਹੋਰ ਲੋਕਾਂ ਨਾਲ ਮਿਲੋ। ਸਾਡੇ ਬਹੁਤ ਪੇਸ਼ੈਂਟਸ ਵੀ ਪੇਸ਼ੈਂਟਸ ਆਪਣੇ ਆਪ 'ਚ ਸਾਨੂੰ ਪੇਸ਼ੈਂਟ ਦੱਸਦੇ ਹੈ ਕਿ ਤੁਸੀਂ ਡਾਕਟਰ ਸਾਹਿਬ ਕੋਲ ਜਾਓ, ਆਪਣਾ ਇਲਾਜ ਕਰਾਓ ਅਤੇ ਅੱਗੇ ਆਓ, ਅੱਗੇ ਵਧੋ। ਅਤੇ ਲੁਧਿਆਣਾ ਵੀ ਆਪਾਂ ਇੱਕ ਹੈਲਦੀ ਪੇਟ ਨਾਲ ਨਹੀਂ, ਓਵਰਆਲ ਚੰਗੀ ਹੈਲਥ ਨਾਲ, ਚੰਗੀ ਬਾਡੀ ਨਾਲ, ਚੰਗੀ ਮਾਇੰਡ ਨਾਲ, ਚੰਗੀ ਸਪਿਰਿਟ ਨਾਲ ਆਪਾਂ ਹੈਲਦੀ ਹੋਈਏ ਅਤੇ ਚੰਗਾ ਕੰਮ ਕਰੀਏ। ਤੁਸੀਂ ਲੇਡੀਜ਼ ਦੀ ਗੱਲ ਕੀਤੀ ਹੈ, ਲੇਡੀਜ਼ ਦਾ ਬਹੁਤ ਜ਼ਰੂਰੀ ਹੈ, ਇੱਕ ਤਾਂ ਉਹਨਾਂ ਨੂੰ ਤੁਸੀਂ ਟਿਪਸ ਦਿਓ, ਉਹ ਪਾਰਟ ਬਹੁਤ ਜ਼ਰੂਰੀ ਹੈ, ਉਹਨੂੰ ਕੀ ਟਿਪਸ ਦਿਓਗੇ? ਟਿਪਸ ਇਹ ਹੀ ਰਹਿਣਗੀਆਂ ਕਿ ਆਪਣਾ ਡਾਇਟ ਜਿਹੜਾ ਹੈ, ਤਲੀ ਚੀਜ਼ ਅਤੇ ਮਿੱਠੀ ਚੀਜ਼ਾਂ ਦਾ ਸੇਵਨ ਘਟਾਓ, ਥੋੜ੍ਹੀ ਐਕਸਰਸਾਈਜ਼ ਕਰੋ ਜੇ ਇਹਦੇ ਨਾਲ ਵੀ ਵੇਟ ਨਹੀਂ ਘੱਟ ਰਿਹਾ, ਅਤੇ ਇੱਕ ਸਪੈਸ਼ਲਿਸਟ ਨੂੰ ਮਿਲੋ। ਸਿਰਫ ਆਪਰੇਸ਼ਨ ਹੀ ਸੋਲਿਊਸ਼ਨ ਨਹੀਂ ਹੈ, ਅਸੀਂ ਹੋਰ ਵੀ ਬਹੁਤ ਸਲਾਹ ਦਿੰਦੇ ਹਾਂ, ਬਟ ਟੇਕ ਏ ਮੈਡੀਕਲ ਸਾਇੰਟੀਫਿਕ ਐਡਵਾਈਸ। ਜੇ ਸਾਨੂੰ ਲੱਗੇਗਾ ਕਿ ਤੁਹਾਡਾ ਡਾਇਟ ਦੇ ਨਾਲ ਅਤੇ ਐਕਸਰਸਾਈਜ਼ ਨਾਲ ਵੇਟ ਨਹੀਂ ਘੱਟ ਰਿਹਾ, ਤਾਂ ਹੀ ਅਸੀਂ ਤੁਹਾਨੂੰ ਆਪਰੇਸ਼ਨ ਦੇ ਲਈ ਰਿਕਮੈਂਡ ਕਰਾਂਗੇ, ਨੋਟ ਅਦਰਵਾਈਜ਼। ਬਿਲਕੁਲ, ਹਰ ਜਿਹੜਾ ਇਲਾਜ ਆ ਉਹ ਆਪਰੇਸ਼ਨ ਨਹੀਂ ਹੁੰਦਾ, ਕਿਉਂਕਿ ਪਹਿਲੇ ਨੀਮ ਹਕੀਮ ਅਤੇ ਖਤਰਾ ਜਾਣ ਵਾਲੀ ਗੱਲ ਹੋ ਜਾਂਦੀ ਹੈ, ਅਤੇ ਜੇ ਡਾਕਟਰ ਦੀ ਐਡਵਾਈਸ ਨਹੀਂ ਮੰਨਾਂਗੇ ਤਾਂ ਫਿਰ ਹੋ ਸਕਦਾ ਤੁਸੀਂ ਆਪਣਾ ਜਿਹੜਾ ਵੇਟ ਲੂਜ਼ ਨਹੀਂ ਕਰਦੇ, ਉਲਟਾ ਹੋਰ ਆਪਣੀਆਂ ਬਿਮਾਰੀਆਂ ਨੂੰ ਜਿਹੜਾ ਹੈ ਉਹ ਗਲੇ ਲਗਾਉਂਦੇ ਹੋ। ਇਹ ਸਨ ਡਾਕਟਰ ਅਮਿਤ ਸੂਦ, ਬਾਇਓਟ੍ਰਿਕ ਸਰਜਨ ਨੇ, ਅਤੇ ਜਿਹੜੇ ਮੋਟਾਪੇ ਦੀ ਬਿਮਾਰੀ ਹੈ, ਇਸ ਤੋਂ ਹੋਰ ਵੀ ਬਹੁਤ ਬਿਮਾਰੀਆਂ ਜਿਹੜੀਆਂ ਰੋਗ ਲੱਗ ਜਾਂਦੇ ਨੇ, ਉਹ ਤੋਂ ਕਿਸ ਤਰ੍ਹਾਂ ਬਚਣਾ ਅੱਜ ਤੁਸੀਂ ਦੇਖਿਆ, ਔਰ ਮੈਂ ਚਾਹੁੰਦਾ ਵੀ ਤੁਸੀਂ ਇਹਨਾਂ ਦੀ ਜਿਹੜੀ ਦਿੱਤੀ ਹੋਈ ਐਡਵਾਈਸ ਆ ਉਹਨੂੰ ਫੋਲੋ ਕਰੋ, ਤਾਂ ਕਿ ਤੁਸੀਂ ਖੂਬਸੂਰਤ ਦਿਖੋ, ਤੁਸੀਂ ਸਿਹਤਮੰਦ ਦਿਖੋ, ਅਤੇ ਆਉਣ ਵਾਲੇ ਆਪਣੇ ਭਵਿੱਖ ਦਾ ਉਹਨੂੰ ਵੀ ਉਜਵਲ ਕਰ ਸਕਦੇ ਹੋ ਜੇ ਇਹਨਾਂ ਦੀ ਐਡਵਾਈਸ ਮੰਨੋ। ਮੈਨੂੰ ਤਾਂ ਬਹੁਤ ਅੱਛਾ ਲੱਗਿਆ, ਮੈਂ ਵੀ ਹੁਣ ਆਪਣੀ ਸਿਹਤ ਦਾ ਖਿਆਲ ਰੱਖਾਂਗਾ, ਕਿਉਂਕਿ ਇਹਨਾਂ ਨੇ ਅੱਜ ਮੈਨੂੰ ਬਹੁਤ ਅੱਛਾ ਜਿਹੜੇ ਹੈ ਉਹ ਦੱਸੇ ਆ, ਖਾਣਾ ਕਿੱਦਾਂ, ਪੀਣਾ ਕਿੱਦਾਂ, ਔਰ ਰਹਿਣਾ ਕਿੱਦਾਂ, ਔਰ ਜੇ ਤੁਸੀਂ ਘਰ ਵਰਕ ਫਰੋਮ ਹੋਮ ਕਰ ਰਹੇ ਹੋ ਤਾਂ ਵੀ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਐਕਸਰਸਾਈਜ਼ ਕਰਨੀ, ਕਿੰਨਾ ਟਾਈਮ ਕੱਢਣਾ, ਸਾਰਿਆਂ ਕੋਲ 24 ਘੰਟੇ ਆ, ਉਸ 24 ਘੰਟੇ ਦੇ ਵਿੱਚ ਆਪਣੇ ਆਪ ਨੂੰ ਸਿਹਤਮੰਦ ਕਿੱਦਾਂ ਰੱਖਣਾ ਅਤੇ ਮੋਟਾਪੇ ਤੋਂ ਕਿੱਦਾਂ ਦੂਰ ਰਹਿਣਾ। ਸਭ ਤੋਂ ਵੱਡੀ ਜਿਹੜੀ ਇਹਨਾਂ ਨੇ ਅੱਜ ਗੱਲ ਦੱਸੀ ਆ ਵੀ ਮੋਟਾਪਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਵੱਧ ਰਿਹਾ, ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ, ਇਹਨਾਂ ਨੇ ਜਿਹੜੇ ਅੱਜ ਤੁਹਾਨੂੰ ਹਦਾਇਤਾਂ ਦਿੱਤੀਆਂ, ਜਿਹੜੇ ਟਿਪਸ ਦਿੱਤੇ ਉਹ 'ਤੇ ਫੋਲੋ ਕਰੋ, ਔਰ ਜਦੋਂ ਵੀ ਤੁਸੀਂ ਇਸ ਪ੍ਰੋਗਰਾਮ ਨੂੰ ਦੇਖੋਗੇ ਤਾਂ ਡਾਕਟਰ ਅਮਿਤ ਸੂਦ ਨੂੰ ਜ਼ਰੂਰ ਯਾਦ ਕਰਿਓ। ਅਤੇ ਇਹਦੇ ਨਾਲ ਹੀ ਮੈਂ ਤੁਹਾਡੇ ਕੋਲ ਵਿਦਾ ਮੰਗਦਾ, ਹੁਣ ਕੈਮਰਾ ਪਰਸਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ ਨੂੰ ਦਿਓ ਇਜਾਜ਼ਤ।